ਗੁੜ ਅਤੇ ਅਦਰਕ। ਹੁਣ ਗੈਸ ਔਨ ਕਰਕੇ ਉਸ ਦੇ ਵਿੱਚ ਬਰਤਨ ਵਿੱਚ 2 ਚਮਚ ਘੀ ਪਾ ਲਵੋ। ਘੀ ਨੂੰ ਉਨਾ ਟਾਈਮ ਗਰਮ ਕਰੋ ਜਿੰਨਾ ਟਾਈਮ ਉਹ ਪਿਘਲਦਾ ਨਹੀਂ। 2 ਚਮਚ ਘੀ ਲਿਆ ਹੈ ਆਪਾਂ। ਹੁਣ ਅਦਰਕ ਅਤੇ ਗੁੜ ਨੂੰ ਥੋੜ੍ਹਾ ਜਿਹਾ ਕੁੱਟ ਕੇ ਉਸ ਦਾ ਪੇਸਟ ਬਣਾ ਲਵੋ। ਘਿਓ ਗਰਮ ਹੋਣ ਤੋਂ ਬਾਅਦ ਕੁੱਟਿਆ ਹੋਇਆ ਗੁੜ ਅਤੇ ਅਦਰਕ ਉਸ ਵਿੱਚ ਪਾ ਲਵੋ, ਘਿਓ ਵਿੱਚ ਪਾ ਲਵੋ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਓ, ਮਿਕਸ ਕਰੋ ਜਿੰਨਾ ਟਾਈਮ ਇੱਕ ਦੂਸਰੇ ਵਿੱਚ ਮਿਕਸ ਨਹੀਂ ਹੁੰਦਾ। ਗੈਸ ਸਿਮ ਹੋਣਾ ਚਾਹੀਦਾ ਹੈ ਜਦੋਂ ਆਪਾਂ ਪੇਸਟ ਬਣਾ ਰਹੇ ਹਾਂ। ਹੌਲੀ ਹੌਲੀ ਇਸ ਪੇਸਟ ਦਾ ਰੰਗ ਬਦਲ ਜਾਵੇਗਾ। ਤੁਸੀਂ ਦੂਸਰੇ ਵਿੱਚ ਚੰਗੀ ਤਰ੍ਹਾਂ ਮਿਕਸ ਕਰੋ ਤਾਂ ਕਿ ਗੁੜ ਅਤੇ ਅਦਰਕ ਦਾ ਮਿਸ਼ਰਣ ਆਪਸ ਵਿੱਚ ਹੋ ਜਾਵੇ। ਉਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ 1-2 ਮਿੰਟ ਦੇ ਅੰਦਰ ਇਸ ਦਾ ਰੰਗ ਬਦਲ ਜਾਵੇਗਾ। ਹੌਲੀ ਹੌਲੀ ਉਸ ਨੂੰ ਹਿਲਾਉਂਦੇ ਰਹੋ। ਹਿਲਾਉਣ ਤੋਂ ਬਾਅਦ ਇਸ ਦਾ ਰੰਗ ਬਦਲੇ ਅਤੇ ਇਸ ਨੂੰ ਚਮਚੇ ਨਾਲ ਚੱਕ ਕੇ ਦੇਖੋ ਕਿ ਇਸ ਦੀ ਇੱਕ ਤਾਰ ਬਣ ਚੁੱਕੀ ਹੈ ਤਾਂ ਆਪਣਾ ਇਹ ਮਿਸ਼ਰਣ ਤਿਆਰ ਹੈ, ਜਿਹੜਾ ਕਿ ਖਾਂਸੀ, ਜ਼ੁਕਾਮ ਅਤੇ ਗਲੇ ਖਰਾਬ ਦੇ ਲਈ ਫਾਇਦੇਮੰਦ ਹੈ। ਹੁਣ ਇਹ ਮਿਸ਼ਰਣ ਤਿਆਰ ਹੋ ਚੁੱਕਾ ਹੈ। ਇਸ ਨੂੰ ਕੋਸੇ ਪਾਣੀ ਜਾਂ ਗਰਮ ਪਾਣੀ ਨਾਲ ਲੈ ਲਵੋ ਰਾਤ ਨੂੰ ਅਤੇ ਖਾਣ ਤੋਂ ਬਾਅਦ ਕੁਛ ਵੀ ਨਹੀਂ ਪੀਣਾ। 1-2 ਘੰਟੇ ਆਪਾਂ ਠੰਡੀ ਚੀਜ਼ ਨਹੀਂ ਲੈਣੀ। ਸੋ ਇਹ